the mom and watch something on my phone. Okay. ਸਤਿ ਸ਼੍ਰੀ ਅਕਾਲ ਆਂਟੀ ਚੱਲ ਇੱਥੇ ਮੇਰੇ ਲੱਗ ਗਏ ਆ ਜਾ ਮੈਂ ਸੁਣਦਾ ਨਹੀਂ ਹੈਗਾ ਵੀਡੀਓ ਕੈਮਰਾ ਮੈਂ ਤੁਹਾਨੂੰ few question ਪੁੱਛੂੰਗੀ ਤੁਸੀਂ ਮੈਨੂੰ ਰਿਸਪੌਂਸ ਦੇ ਦਿਓ ਮੈਨੂੰ ਇੰਨੇ ਕੁਐਸਚਨ ਨਹੀਂ ਆਉਂਦੇ ਜੋ ਮੈਂ ਤੁਹਾਨੂੰ ਕੁਐਸਚਨ ਪੁੱਛੂੰਗੀ ਤੁਹਾਨੂੰ ਜੋ ਕੁਛ ਯਾਦ ਆ ਉਹ ਤੁਸੀਂ ਮੈਨੂੰ ਦੱਸ ਦਿਓ ਬਸ ਮੈਨੂੰ ਜਾ ਇਹ ਤਾਂ ਗੱਲ ਹੈ ਚੇਤਾ ਭੁੱਲ ਜਾਂਦਾ ਸਾਰੀ ਚੀਜ਼ ਦਾ ਹਾਂਜੀ ਵੀਡੀਓ ਕੈਮਰਾ ਇੱਥੇ ਆ ਤੁਸੀਂ ਇੱਧਰ ਨੂੰ ਦੇਖੀ ਜਾਇਓ ਤੁਹਾਡਾ ਨਾਂ ਕੀ ਆ ਪ੍ਰਕਾਸ਼ ਕੌਰ ਓਕੇ ਤੁਸੀਂ ਇੰਡੀਆ ਤੁਸੀਂ ਜਿੱਥੇ ਜਨਮ ਇੰਡੀਆ ਹੋਇਆ ਸੀਗਾ ਵਿਆਹ ਤਾਂ ਇੰਡੀਆ 'ਚ ਹੀ ਹੋਇਆ ਅਸੀਂ ਤਾਂ ਇੱਥੇ 72 'ਚ ਆਏ ਹਾਂ ਇੱਥੇ ਆਣ ਕੇ ਹੀ ਬਸ ਫਿਰ ਬੱਚਿਆਂ ਦੇ ਵਿਆਹ ਕੀਤੇ ਸਾਰਾ ਕੁਝ ਕੀਤਾ ਦੋ ਦੇ ਇੰਗਲੈਂਡ 'ਚ ਕੀਤੇ ਆ ਦੋ ਬੇਟੀਆਂ ਦੇ ਇੱਥੇ ਕੀਤੇ ਆ ਤੁਹਾਡਾ ਜਨਮ ਕਿੱਥੇ ਹੋਇਆ ਸੀ ਇੰਡੀਆ ਦੇ ਵਿੱਚ ਤੁਸੀਂ ਬੋਰਨ ਹੋਏ ਸੀ ਮੈਨੂੰ ਤੇਰਾ ਕੁਛ ਨਹੀਂ ਸੁਣਦੀ ਨਹੀਂ ਤੇਰੀ ਗੱਲ ਤੁਸੀਂ ਤੁਹਾਡਾ ਜਨਮ ਕਿੱਥੇ ਸੀਗਾ ਇੰਡੀਆ ਦੇ ਵਿੱਚ ਹਾਂਜੀ ਇੰਡੀਆ 'ਚ ਹੀ ਆ ਕਿੱਥੇ ਇੰਡੀਆ 'ਚ ਇੰਡੀਆ 'ਚ ਜਲੰਧਰ ਜ਼ਿਲ੍ਹਾ ਪਿੰਡ ਪਤਾਰਾ ਓਕੇ ਉੱਥੇ ਦਾ ਓਕੇ ਤੁਹਾਨੂੰ ਚੇਤਾ ਕਦੋਂ ਤੁਹਾਡੀ ਤਰੀਕ ਆ ਜਨਮ ਦਿਨ ਦੀ ਨਾ ਮੈਨੂੰ ਉਦਾਂ ਚੇਤਾ ਤਾਂ ਹੈਗਾ ਆ ਜਨਵਰੀ 70 January ਸੀਗਾ 37 ਜਨਵਰੀ 29 ਓਕੇ 37 1937 ਓਕੇ 1937 ਹਾਂ 37 ਓਕੇ ਤਾਂ ਜਨਵਰੀ 29 ਓਕੇ ਜਦੋਂ ਤੁਸੀਂ ਕੈਨੇਡਾ ਨੂੰ ਇਮੀਗ੍ਰੇਟ ਹੋਣਾ ਸੀਗਾ ਤੁਸੀਂ ਕਿੰਦਾ ਫੈਸਲਾ ਬਣਾਇਆ ਅਸੀਂ ਕੈਨੇਡਾ ਨੂੰ ਆਈਏ ਪਹਿਲਾਂ ਤਾਂ ਅਸੀਂ ਫੈਸਲਾ ਨਹੀਂ ਬਣਾਇਆ ਫਿਰ ਮੇਰੇ ਜਿੱਦਾਂ ਹੈ ਨਾ ਬ੍ਰਦਰ ਦਾ ਵਿਆਹ ਸੀਗਾ ਉਹਦੇ ਲਈ ਫਿਰ ਮੈਂ ਵਿਆਹ ਦੇਖਣ ਲਈ ਆਈ ਸੀ ਬਸ ਤੁਹਾਡਾ ਵੱਡਾ ਭਰਾ ਸੀ ਜਾਂ ਛੋਟਾ ਹੈ ਤੁਹਾਡਾ ਵੱਡਾ ਭਰਾ ਸੀ ਜਾਂ ਛੋਟਾ ਨਾ ਉਹ ਮੇਰੇ ਤੋਂ ਬਹੁਤ ਛੋਟਾ ਸੀ ਓਕੇ ਤੁਹਾਡਾ ਛੋਟਾ ਵੱਡਾ। ਭਰਾ ਫਿਰ ਇੱਥੇ ਵੱਡੇ ਉਹਦਾ ਸਾਰੇ ਆਏ ਸੀ ਦੋ ਇੱਕ ਵਿਆਹਿਆ ਆ ਸੀਗਾ ਜਿਹਦਾ ਜਿੱਦਾਂ ਮੈਂ ਵਿਆਹ ਤੇ ਆਈ ਆ ਹਾਂਜੀ ਉਹ ਛੋਟਾ ਹੀ ਸੀਗਾ ਉਹ ਕਿਹੜਾ ਸਾਲ ਸੀ ਜਦੋਂ ਸਾਲ ਤੁਸੀਂ ਸੂਲ ਦਾ ਆਏ ਨਹੀਂ ਸੀ ਮੈਨੂੰ ਪਤਾ ਪੁੱਤ ਓਕੇ ਉਹ ਹੋਈ ਸੀ 72 ਦੇ ਵਿੱਚ ਮੈਂ ਆਈ ਤੈਨੂੰ ਦੱਸਿਆ ਵੀ 72 ਦੇ ਵਿੱਚ ਫਰਵਰੀ ਦੇ ਮਹੀਨੇ ਖਰਿਆ ਮੈਨੂੰ ਮੈਂ 9 ਤਰੀਕ ਸੀ ਜਾਂ 10 ਤਰੀਕ ਸੀ ਤਰੀਕ ਦਾ ਮੈਨੂੰ ਨਹੀਂ ਚੇਤਾ ਫਰਵਰੀ ਦੇ ਵਿੱਚ ਆਈ ਆ ਓਕੇ ਤੁਸੀਂ ਵਿਆਹ ਦੇ ਇੱਥੇ ਆਏ ਸੀ ਉਹ ਕਿਹੜੇ ਸ਼ਹਿਰ ਤੁਹਾਡੇ ਭਰਾ ਦਾ ਵਿਆਹ ਹੋਇਆ ਹੈ ਕਿਹੜੇ ਸ਼ਹਿਰ ਕੈਨੇਡਾ ਦੇ ਵਿੱਚ ਕਿਹੜੇ ਸ਼ਹਿਰ ਇੱਥੇ ਹੀ ਹੋਇਆ ਇੱਥੇ ਗੋਲਡਨ ਦੇ ਵਿੱਚ ਇੱਥੇ ਵਿਆਹ ਗੋਲਡਨ ਕੀ ਸੀ ਹੋਇਆ ਬਸ ਓਕੇ ਤੁਹਾਡਾ ਭਰਾ ਇੱਥੇ ਕੰਮ ਕਰਦਾ ਸੀ ਹਾਂ ਮੇਰਾ ਭਰਾ ਇੱਥੇ ਕੰਮ ਕਰਦਾ ਸੀ ਮੇਰਾ ਡੈਡੀ ਸੀ ਇੱਥੇ ਡੈਡੀ ਵੀ ਮੇਰਾ ਇੱਥੇ ਸੀਗਾ ਕੰਮ ਕਰਦਾ ਉਦੋਂ ਭਰ ਜਦ ਅਸੀਂ ਆਏ ਉਦੋਂ ਕੰਮ ਨਾ ਸੀ ਕਰਦਾ ਓਕੇ ਤੁਹਾਡੇ ਮੰਮੀ ਡੈਡੀ ਦੋਨੇ ਹਾਂ ਇੱਥੇ ਮੇਰੇ ਸੀਗੇ? ਮੰਮੀ ਡੈਡੀ ਸਾਰੇ ਇੱਥੇ ਮੇਰੇ ਭੈਣ ਭਰਾ ਵੀ ਸਾਰੇ ਇੱਥੇ ਆ ਤੇ ਤੁਸੀਂ ਇਕੱਲੇ ਸੀਗੇ ਇੰਡੀਆ ਨਹੀਂ ਪਹਿਲਾਂ ਮੇਰਾ ਬ੍ਰਦਰ ਵੀ ਇੱਕ ਸੀਗਾ ਇੰਡੀਆ ਦੇ ਵਿੱਚ ਉਹ ਅਸੀਂ ਫਿਰ ਉਹ ਮੇਰੇ ਤੋਂ ਥੋੜੇ ਮਹੀਨੇ ਪਹਿਲਾਂ ਆਇਆ ਮੈਂ ਥੋੜੇ ਮਹੀਨੇ ਮਗਰੋਂ ਆਈ ਆ ਉਹ ਤੋਂ ਹਾਂ ਫਿਰ ਜਦੋਂ ਤੁਸੀਂ ਇਮੀਗ੍ਰੇਟ ਹੋਏ ਕੈਨੇਡਾ ਨੂੰ ਤੁਸੀਂ ਕਹਿੰਦੇ 1972 ਫਿਰ ਦੇ ਵਿੱਚ ਤੁਸੀਂ ਇਮੀਗ੍ਰੇਟ ਹੋਏ ਸੀ ਇੱਥੇ ਕੈਨੇਡਾ ਨੂੰ ਹੈ ਤੁਸੀਂ ਤੁਸੀਂ ਕਿਹੜੇ ਸਾਲ ਇਮੀਗ੍ਰੇਟ ਹੋਏ ਫਿਰ ਕੈਨੇਡਾ ਨੂੰ 72 ਤੁਸੀਂ ਪਹਿਲਾਂ ਮਕੱਲਾ ਵਿਆਹ ਦੇਖਣ ਆਏ ਸੀ ਹਾਂ ਵਿਆਹ ਦੇਖਣਾ ਫਿਰ ਤੁਸੀਂ ਕੈਨੇਡਾ ਫਿਰ ਤੁਸੀਂ ਇੰਡੀਆ ਵਾਪਸ ਜਾ ਕੇ ਨਹੀਂ ਅਸੀਂ ਫਿਰ ਇੱਥੇ ਹੀ ਆਪਣਾ ਅਪਲਾਈ ਕਰ ਲਿਆ ਮੈਂ ਓਕੇ ਇੱਥੇ ਵਿਆਹ ਲਈ ਆਏ ਸੀ ਹਾਂ ਇੱਥੇ ਫਿਰ ਸਾਡੇ 1.5 ਸਾਲ ਬਾਅਦ ਸਾਡੇ ਜਿੱਦਾਂ ਮੇਰੇ ਸਟੈਂਪ ਲੱਗ ਗਏ ਓਕੇ ਫਿਰ ਤੁਸੀਂ ਪਹਿਲਾਂ ਵਿਜ਼ਿਟਰ ਆਏ ਸੀ ਹੈ ਤੁਸੀਂ ਪਹਿਲਾਂ ਵਿਜ਼ਿਟਰ ਆਏ ਸੀ ਹਾਂ ਪਹਿਲਾਂ ਫਿਰ ਵਿਆਹ ਲਈ ਦੇਖਣ ਲਈ ਛੇਤੀ ਨਾ ਆ ਗਈ ਹੈ ਨਾ ਹਾਂਜੀ ਹਾਂ ਵਿਆਹ ਲਈ ਓਕੇ ਉਦਾਂ ਮੇਰੇ ਮੰਮੀ ਡੈਡੀ ਸਾਰੇ ਇੱਥੇ ਸੀਗੇ ਇੱਥੇ ਸੀ ਸਾਰੇ ਮੇਰੇ ਸਾਨੂੰ ਮੰਗਾਇਆ ਮੇਰੇ ਡੈਡੀ ਨੂੰ ਮੇਰੀ ਭੂਆ ਨੇ ਮੰਗਾਇਆ ਲੇਖੋਂ ਚ ਰਹਿੰਦੀ ਸੀਗੀ ਉਹਨ ਮੰਗਾਇਆ ਸੀਗਾ ਤੁਹਾਡੀ ਪਹਿਲਾ ਯਾਦ ਕਹਾਣੀ ਕੀ ਆ ਕੈਨੇਡਾ ਦੀ ਜਦੋਂ ਤੁਸੀਂ ਇੱਥੇ ਆਏ ਤੁਹਾਨੂੰ ਕਿੰਦਾ ਲੱਗਾ ਸਾਨੂੰ ਪਹਿਲਾਂ ਤਾਂ ਨਹੀਂ ਚੰਗਾ ਲੱਗਾ ਆਣ ਕੇ ਨਹੀਂ ਚੰਗਾ ਲੱਗਾ ਰੀਣ ਵੀ ਇੰਡੀਆ 'ਚ ਕੁਛ ਹੋ ਰਿਹਾ ਇੱਥੇ ਹੋ ਰਿਹਾ ਇੱਥੇ ਦੀਆਂ ਜਿੱਦਾਂ ਸਾਨੂੰ ਬਹੁਤੀਆਂ ਦੇਖਣ ਨੂੰ ਇੱਦਾਂ ਲੱਗਦਾ ਸੀ ਵੀ ਉੱਥੇ ਇੱਦਾਂ ਆ ਇੱਥੇ ਇੱਦਾਂ ਆ ਹਨਾ ਫਿਰ ਹੌਲੀ ਹੌਲੀ ਤੁਸੀਂ ਰਹਿਣ ਲੱਗ ਜਾਂਦੇ ਜਦ ਫਿਰ ਤੁਹਾਡਾ ਜੀ ਲੱਗ ਗਿਆ
ਜਦੋਂ ਨਾਲ ਸਾਰੇ ਆਪਣੇ ਮੰਮੀ ਡੈਡੀ ਭੈਣ ਭਰਾ ਇੱਥੇ ਹੋਣ ਨਾ, ਉੱਥੇ ਨਾ ਵੀ ਲੱਗੇ ਤਾਂ ਵੀ ਲੱਗ ਜਾਂਦਾ ਜੀ ਤਾਂ ਹਨਾ। ਹਾਂਜੀ। ਇੱਥੇ ਫਿਰ ਇਹਨਾਂ ਦੇ ਵਿੱਚ ਫਿਰ ਮੇਰਾ ਜੀ ਲੱਗ ਗਿਆ। ਮੇਰੀਆਂ ਸਿਸਟਰਾਂ ਵੀ ਦੋਏ, ਇੱਕ ਇੰਗਲੈਂਡ ਸੀ, ਉਹ ਵੀ ਇੱਥੇ ਫਿਰ ਆ ਗਈ ਸੀਗੀ, ਉਹ ਮੇਰੇ ਤੋਂ ਪਹਿਲਾਂ ਦੀ ਆਈ ਹੋਈ ਆ। ਫਿਰ ਜਿਹੜੇ ਪਹਿਲਾ 5 ਸਾਲ ਇੱਥੇ ਕੈਨੇਡਾ ਦੇ ਵਿੱਚ ਸੀ, ਵੀ ਸਾਡੀ ਪਹਿਲਾ ਮਾਂ ਪਿਓ ਇੱਥੇ ਸੀ, ਹਾਂ, ਫਿਰ ਤੁਹਾਨੂੰ ਬਹੁਤ ਅਸੀਂ ਤੁਹਾਨੂੰ ਸਾਰੇ ਬਹੁਤ ਹੁਣ ਤੱਕ ਇੱਥੇ ਹੀ ਆ। ਹਾਂਜੀ, ਫਿਰ ਤੁਹਾਨੂੰ ਹੁਣ ਬਹੁਤ ਅਸੀਂ ਥੋੜੇ ਚਿਰ ਤੋਂ ਸਾਨੂੰ ਉਦਾਂ 20-25 ਸਾਲ ਹੋ ਗਏ ਉੱਥੇ ਗਿਆ ਨੂੰ, ਕੈਲਗਰੀ। ਪਹਿਲਾਂ ਅਸੀਂ ਸਾਰੇ ਇੱਥੇ ਹੀ ਆ। Okay, ਇੱਕ ਮੇਰਾ ਬ੍ਰਦਰ ਹੈਗਾ ਆ ਉਧਰ ਡੰਕਨ ਨਾਲ ਰਹਿੰਦਾ, ਹਾਂਜੀ, ਤਾਂ ਇੱਕ ਮੇਰੀ ਸਿਸਟਰ ਆ, ਉਹ ਵੈਨਕੂਵਰ ਉਧਰ ਨਨੇਮੋ ਆ ਰਹਿੰਦੀ ਆ। ਬਾਕੀ ਅਸੀਂ ਸਾਰੇ ਇੱਥੇ ਹੀ ਆ, okay, ਇਸ ਟਾਊਨ 'ਚ ਹੀ ਆ। okay, ਪਹਿਲਾਂ ਤੋਂ ਆਏ ਵੀ ਇੱਥੇ ਹੀ ਆ, ਇੱਥੇ ਹੀ ਆ। ਹਾਲੇ ਮੇਰੇ ਬ੍ਰਦਰ ਤਾਂ ਇੱਥੇ ਹੀ ਆ ਸਾਰੇ, ਅਸੀਂ ਇੱਥੇ ਹੀ ਆ ਹਾਲੇ। ਤੁਹਾਨੂੰ ਕੋਈ ਕੁਛ ਮੁਸ਼ਕਲ ਤੁਹਾਨੂੰ ਲੱਗੀ ਕੁਛ ਸਾਨੂੰ ਲੱਗਾ? ਕੋਈ ਮੁਸ਼ਕਲ ਨਹੀਂ ਲੱਗੀ। ਜਦ ਤੁਸੀਂ ਆਪਣਾ ਫੈਮਿਲੀ ਇੱਥੇ ਹੋਵੇ ਫੇਰ ਕਾਹਦੀ ਮੁਸ਼ਕਲ ਲੱਗਣੀ ਹੈ? ਕੋਈ ਮੁਸ਼ਕਲ ਫਿਰ ਨਹੀਂ। ਤੁਸੀਂ ਖੁਸ਼ ਸੀ ਇੱਥੇ? ਹਾਂ, ਅਸੀਂ ਤੁਸੀਂ ਖੁਸ਼। ਕੈਨੇਡਾ ਮੈਂ ਹਾਂ, ਆ ਗਈ, ਅਸੀਂ ਮੇਰੇ ਖੁਸ਼ ਸੀ। ਮਾਂ ਪਿਓ ਇੱਥੇ ਆ, ਮੇਰੇ ਭੈਣ ਤੋਂ ਭਰਾ। ਬਾਅਦ ਮੇਰੇ ਬੱਚੇ 1.5 ਸਾਲ ਬਾਅਦ ਆ ਗਏ। ਇੱਕ ਬੇਟੀ ਮੇਰੀ ਮੇਰੇ ਨਾਲ ਆਈ ਸੀ, ਛੋਟੀ ਜਿਹੜੀ ਸੀ, ਹਾਂਜੀ, ਤਾਂ ਬਾਕੀ ਮੇਰੇ ਬੱਚੇ 1.5 ਸਾਲ ਮੇਰੇ ਤੋਂ ਬਾਅਦ ਉਹ ਆ ਗਏ। ਓਕੇ। ਫਿਰ ਪਹਿਲਾਂ ਤੁਹਾਡੇ ਮੰਮੀ ਡੈਡੀ ਆ ਗਏ ਸੀਗੇ? ਹਾਂ, ਉਹ ਅਸੀਂ ਜਦ ਹੈ ਨਾ ਉੱਥੇ ਅਪਲਾਈ ਵੀ ਕਰਨ ਗਏ, ਨੈਲਸਨ ਹਾਂਜੀ। ਗਏ ਸੀ, ਉਹਨੇ ਸਾਨੂੰ ਬਹੁਤ ਖੁਸ਼ ਹੋਏ। ਉਹ ਕਹਿੰਦੇ ਜਦ ਸਾਡੇ ਸਟੈਂਪ ਲਾਈ ਹੈ ਨਾ ਉਹਨੇ, ਤਾਂ ਲਾ ਕੇ ਉਹਨੇ ਉਸੇ ਵੇਲੇ ਕਹਿਤਾ ਭਈ ਤੁਹਾਡੇ ਬੱਚਿਆਂ ਨੂੰ ਹੁਣ ਅਸੀਂ ਛੇਤੀ ਇੱਥੇ ਮੰਗਾ ਲੈਣਾ, ਬਸ 6 ਮਹੀਨਿਆਂ 'ਚ ਆ ਗਏ। 6 ਮਹੀਨਿਆਂ ਤੋਂ ਪਹਿਲਾਂ ਹੀ ਆ ਗਏ। ਤੁਹਾਨੂੰ ਪਤਾ ਹੋਇਆ ਕਿਹੜੇ ਸਾਲ ਸਾਡੇ ਮਾਂ ਪਿਓ ਆਏ ਸੀ ਇੱਥੇ? ਉਹ ਨਹੀਂ ਮੈਨੂੰ ਹੁਣ ਚੇਤਾ, ਉਹ ਚਿਰਾਂ ਦੇ ਆਏ ਉਸ ਵੇਲੇ। Okay. ਨਹੀਂ, ਉਹ ਨਹੀਂ ਮੈਨੂੰ ਚੇਤਾ। ਜੋ ਤੁਹਾਡੇ ਮਾਂ ਪਿਓ ਆਏ ਸਾਡੇ ਭੈਣ ਭਰਾ ਤੇ ਤੁਹਾਡੇ ਮਾਂ ਪਿਓ ਨਾਲ ਆਏ ਸੀ ਜਾਂ ਮੇਰਾ ਪਹਿਲਾਂ ਮੇਰਾ ਡੈਡੀ ਆਇਆ, ਮੇਰੀ ਭੂਆ ਨੇ ਮੰਗਾਇਆ ਸੀ। ਓਕੇ, ਤੁਹਾਡੀ ਉਹ ਤੋਂ ਭੂਆ ਬਾਅਦ ਸੀ ਪਹਿਲਾਂ? ਜਿੱਦਾਂ 1 ਸਾਲ ਪਤਾ ਨਹੀਂ ਕਿੰਨਾ ਚਿਰ, ਹੁਣ ਮੈਂ ਐਵੇਂ ਕਾਹ ਤੇ ਤੁਹਾਨੂੰ ਏਦਾਂ ਲਿਖਾ ਦੇਵਾਂ, ਉਦਾਂ ਹੀ ਹੈ ਨਾ। ਥੋੜੇ ਚਿਰ ਬਾਅਦ ਮੇਰੀ ਮੰਮੀ, ਹਾਂਜੀ, ਤਾਂ 2 ਮੇਰੇ ਬ੍ਰਦਰ, ਤਾਂ ਇੱਕ ਮੇਰੀ ਭੈਣ, ਉਹਨਾਂ ਦੇ ਨਾਲ ਆ ਗਏ। ਓਕੇ। ਤੁਹਾਡੇ ਫਰਸਟ ਰਿਸ਼ਤੇਦਾਰ ਤੁਹਾਡੀ ਭੂਆ ਸੀ ਇੱਥੇ ਆਈ? ਹਾਂ, ਭੂਆ ਨੂੰ ਬਹੁਤ ਚਿਰ ਹੋ ਗਿਆ, ਉਹਦਾ ਨਹੀਂ ਚੇਤਾ, ਉਹ ਤਾਂ ਬਹੁਤ ਚਿਰਾਂ ਦੀ ਆਈ ਹੋਈ ਹੈ। ਓਕੇ, ਤੁਹਾਨੂੰ ਹੁਣ ਚੇਤਾ ਤਾਂ ਉਹਨਾਂ ਦੀ ਡੈਥ ਵੀ ਹੋ ਗਈ, ਭੂਆ ਦੀ ਵੀ, ਫੁੱਫੜ ਦੀ ਵੀ। ਤੁਹਾਨੂੰ ਚੇਤਾ ਤੁਹਾਡੀ ਭੂਆ ਕਿੰਦਾ ਆਈ ਸੀਗੀ ਇੱਥੇ? ਹੈ ਤੁਹਾਡੀ ਭੂਆ ਕਿੰਦਾ ਆਈ ਸੀਗੀ ਇੱਥੇ ਉਹ ਕੈਨੇਡਾ? ਤਾਂ ਹੈ, ਉਹ ਮੇਰਾ ਫੁੱਫੜ ਤਾਂ ਬਹੁਤ ਚਿਰ ਦੇ ਆਏ ਸੀ। ਉਹ 7 ਸਾਲਾਂ ਦਾ ਉਹਦੇ ਡੈਡੀ ਨੇ ਇੱਥੇ ਮੰਗਾਇਆ ਆ ਸੀਗਾ। ਉਹਨ ਫਿਰ ਇੱਕ ਵਾਰੀ ਉੱਥੇ ਉਦਾਂ ਵਿਆਹ ਕਰਾਉਣ ਲਈ ਗਿਆ, ਪਰ ਆ ਕੇ ਫਿਰ ਆ ਗਿਆ। ਫਿਰ 36 ਸਾਲੀ ਉਹਨ ਮੇਰੀ ਭੂਆ ਨੂੰ ਵੀ ਇੱਥੇ ਮੰਗਾ ਲਿਆ ਸੀ। ਉਹ ਬਹੁਤ ਚਿਰਾਂ ਦੀਆਂ ਗੱਲਾਂ ਉਹ ਹੋਣ ਦੀਆਂ ਨੇ। ਓਕੇ, ਹਾਂ, ਉਹ ਤਾਂ ਸਾਨੂੰ ਚੇਤਾ ਵੀ ਨਹੀਂ ਕਾਹਦਾ ਆਈ ਆ। ਅਸੀਂ ਐਵੇਂ ਕਹਿ ਦੇ ਕਿ ਜਿਹੜੀ ਗੱਲ ਦਾ ਚੇਤਾ ਉਹ ਹੀ ਲਿਖਾ ਸਕਦੇ ਹਾਂ, ਸਾਨੂੰ ਨਹੀਂ ਪਤਾ, ਅਸੀਂ ਬਹੁਤ ਛੋਟੇ ਹੋਵਾਂਗੇ। ਤੁਹਾਨੂੰ ਤੁਹਾਡੇ ਕੋਲ ਕੋਈ ਤੁਸੀਂ ਇੱਥੇ ਆ ਕੇ ਕੋਈ ਕੰਮ ਕੀਤਾ ਕੈਨੇਡਾ ਇੱਥੇ ਕੋਲ ਦੇ ਨਾਲ? ਕੈਨੇਡਾ ਇਹਨਾਂ ਦੇ ਬਾਬੇ ਨੇ ਉੱਥੇ ਸਾਹ ਮਿੱਲ 'ਚ ਹੀ ਕੀਤਾ ਜਦ ਸਾਰਾ, ਹੈ ਨਾ। ਇੱਥੋਂ ਹੀ ਰਿਟਾਇਰ ਹੋ ਕੇ ਗਏ ਹਾਂ ਅਸੀਂ ਕੈਲਗਰੀ ਨੂੰ। ਹਾਂਜੀ, ਤਾਂ ਤੇ ਮੈਂ ਤਾਂ ਬਹੁਤਾ ਨਹੀਂ ਕੰਮ ਕੀਤਾ, ਥੋੜਾ ਜਿਹਾ ਚਿਰ ਕੀਤਾ। ਉਹ ਗੇਟ ਮੋਟਲ ਹੁੰਦਾ ਸੀ, ਉਹਦੇ ਵਿੱਚ ਕੀਤਾ ਸੀ। ਓਕੇ, ਹਾਂ, ਕੀ ਸੀ? ਮੋਟਲ? ਗੇਟ ਮੋਟਲ। ਗੇਟ ਮੋਟਲ, ਹਾਂਜੀ। ਹੁਣ ਤਾਂ ਉਹ ਅਸੀਂ ਆ ਗਿਆ ਹਾਈਵੇ 'ਚ, ਢਾਟੂ ਦਿੱਤਾ, ਉਹਦੇ ਵਿੱਚ ਮੈਂ ਕੀਤਾ ਕੰਮ ਥੋੜਾ ਕੁ ਚਿਰ ਹੀ, ਬਹੁਤਾ ਚਿਰ ਨਹੀਂ। ਹਾਂਜੀ। ਗੋਲਡਨ ਦੇ ਵਿੱਚ ਜਿਹੜੀ ਆਪਣੀ ਕਮਿਊਨਿਟੀ ਹੁੰਦੀ ਸੀ, ਤੁਹਾਡੀ ਫੈਮਿਲੀ ਯੰਗਰ ਸੀਗੀ ਇਨ ਦਾ ਉਹ ਸਾਨੂੰ ਤਾਂ ਹੁਣ ਵੀ ਅਸੀਂ ਇੱਥੇ ਜਿਹੜੇ ਇੱਥੇ ਰਹਿੰਦੇ ਹੈ ਨਾ, ਸਾਰੀ ਕਮਿਊਨਿਟੀ ਸਾਰੀ ਸਾਨੂੰ ਇਦਾਂ ਸੀ ਜਿੱਦਾਂ ਸਾਡੇ ਘਰ ਦੇ ਹੀ ਹੁੰਦੇ। ਅਸੀਂ ਸਾਰੇ ਇੱਕ ਦੂਜੇ ਦੇ ਜਾਂਦੇ ਸੀਗੇ। ਮੈਂ ਵੀ ਘਰ 50 60 70 ਘਰ ਸੀਗੇ। ਹੁਣ ਇਹ ਤਾਂ ਨਹੀਂ ਪੱਕਾ ਕਿੰਨੇ ਸੀ, ਇੰਨੇ ਜਾਂ 50 ਹੋਣ ਜਾਂ 60 ਹੋਣ, ਹਾਂਜੀ, ਜਾਂ 70 ਹੋਣ, ਇੰਨੇ ਸੀਗੇ। ਸਾਰੇ ਇੱਕ ਦੂਜੇ ਦੇ ਨਾਲ ਭੈਣ ਭਰਾਵਾਂ ਮੰਗਰ, ਜਿੱਦਾਂ ਹੁਣ ਦੁਨੀਆ ਕੈਨੇਡਾ 'ਚ ਰਹਿੰਦੀ ਇਦਾਂ ਅਸੀਂ ਰਹਿੰਦੇ। ਐਨੂੰ ਸਾਰੇ ਮਿਲ ਕੇ ਚੱਲਦੇ ਸੀ, ਸਾਰਾ ਕੁਛ ਬਹੁਤ ਫੈਮਿਲੀ ਨਾਲੋਂ ਵੱਧ ਹੋ ਕੇ ਚੱਲਦੇ ਸੀ। ਹਾਂਜੀ। ਤੇ ਯੂਜੂਅਲੀ ਇੰਦਾ ਹੁੰਦਾ ਸੀਗਾ ਪਾਈ ਇਨ ਦ ਸਾ ਮਿਲਾਂ 'ਚ ਕੰਮ, ਜਿਹੜੇ ਆਪਣੇ ਸੀਗੇ ਬੰਦੇ ਉਹ ਸਾ ਮਿਲਾਂ 'ਚ ਮੋਸਟਲੀ ਕੰਮ ਕਰਦੇ ਹੁੰਦੇ ਸੀਗੇ ਜ਼ਿਆਦਾ ਇੱਥੇ ਮਿਲ 'ਚ ਹੀ ਸਾਰਿਆਂ ਨੇ ਕੀਤਾ।
ਫਾਰਮਾਂ 'ਚ ਕਿਸੇ ਨੇ ਕੀਤਾ ਜੇ ਕਿਸੇ ਨੇ ਕੀਤਾ ਵੀ ਆ ਇਹਨਾਂ ਦੇ ਬਾਬੇ ਨੇ ਵੀ ਕੀਤਾ ਸੀ 3 ਮਹੀਨੇ ਹਾਂਜੀ 3 ਮਹੀਨੇ ਫਾਰਮ 'ਚ ਕੰਮ ਕੀਤਾ ਫਾਰਮ ਦੀ ਚਿੱਠੀ ਮਿਲੀ ਸੀ ਪਹਿਲਾਂ ਹਾਂਜੀ ਤਾਂ ਫਿਰ ਉਸ ਤੋਂ ਬਾਅਦ ਹੁਣ 2 ਮਹੀਨੇ 2-3 ਮਹੀਨੇ CPR 'ਚ ਕੀਤਾ ਫਿਰ ਉਹ ਬਸ ਜਦ ਤੋਂ ਫਿਰ ਸਾਮਿਲ 'ਚ ਕੰਮ ਕਰਦਾ ਹਾਂਜੀ ਤੇ ਜਿਹੜੀ ਆ ਆਪਣੀਆਂ ਤੀਮੀਆਂ ਸੀ 골ਡਨ ਦੀ ਆ ਉਦੋਂ ਕੋਈ ਕੰਮ ਨਾ ਸੀ ਕਰਦੀ ਲੇਡੀ ਕੋਈ ਨਾ ਸੀ ਕਰਦੀ ਇੱਕ ਬਣਾ ਸੀ ਕਰਦੀ 70-60 ਫੈਮਲੀਆਂ ਜਾਂ 50 ਫੈਮਲੀਆਂ ਸੀ ਕੋਈ ਵੀ ਲੇਡੀ ਨਾ ਸੀ ਕੰਮ ਕਰਦੀ ਇਹ ਤਾਂ ਹੁਣ ਜਾਏ ਤਾਂ ਥੋੜੇ ਚਿਰ ਤੋਂ ਕੰਮ ਕਰਨ ਲੱਗੀਆਂ ਕੋਈ ਨਾ ਸੀ ਕਰਦੀ ਬਸ ਘਰੇ ਹੀ ਆਪਣੇ ਬੱਚਿਆਂ ਨੂੰ ਸਾਂਭਦੀਆਂ ਸੀ ਕੰਮ ਕਰਕੇ ਆ ਗਈਆਂ ਉਹ ਕਰਦੇ ਸੀਗੇ ਬਸ ਇਦਾਂ ਕੋਈ ਨਾ ਸੀਗਾ ਓਕੇ ਤੇ ਤੁਸੀਂ ਸ਼ੁਰੂ ਤੋਂ 골ਡਨ ਦੇ ਵਿੱਚ ਰਹੇ ਆ ਤੁਸੀਂ ਹਾਂ, ਅਸੀਂ golden ਤੁਸੀਂ ਸੀ ਹੋਰ ਤੁਹਾਡੀ ਤੁਸੀਂ ਜਾਂ ਤੁਹਾਡੇ ਰਿਸ਼ਤੇਦਾਰ ਹੋਰ ਕੋਈ ਸ਼ਹਿਰਾਂ ਦੇ ਵਿੱਚ ਵੀ ਰਹੇ BC ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਨਹੀਂ ਅਸੀਂ ਹੋਰ ਨਹੀਂ ਕਿਤੇ ਵੀ ਰਹੇ ਤੁਸੀਂ ਅਸੀਂ ਇੱਥੇ ਹੀ ਸਾਰੇ ਰਹੇ ਇਕੱਲੇ 골ਡਨ ਅਸੀਂ ਇੱਥੇ ਰਹੇ ਆ ਤੁਸੀਂ ਕਦੀ ਵੀ ਮੇਰਾ ਬੇਟੇ 12 ਕਰਕੇ ਪਾਸ ਤਾਂ ਕੈਲਗਰੀ 2 ਮੂੰਹ ਹੋਏ ਕੋਰਸ ਕਰਨੇ ਲਈ ਉੱਥੇ ਹੋਏ ਆ ਤਾਂ ਫਿਰ ਉੱਥੇ ਹੀ ਇਹਨਾਂ ਨੂੰ ਜੋਬਾਂ ਲੱਜਣੀਆਂ ਸੀ ਪੜ੍ਹਿਓ ਸੀ ਹਾਂਜੀ ਇਹਨੀ ਕੋਰਸ ਕੀਤੇ 5-7 ਸਾਲਾਂ ਦੇ ਕਰਕੇ ਫਿਰ ਉੱਥੇ ਜੋਬਾਂ ਲੱਜੀਆਂ ਉੱਥੇ ਹੀ ਫਿਰ ਉਹ ਰਹੇ ਆ ਫਿਰ ਅਸੀਂ ਤਾਂ ਜਦ ਹੁਣ ਇਹਨਾਂ ਦਾ ਬਾਬਾ ਰਿਟਾਇਰ ਹੋ ਗਿਆ ਫਿਰ ਅਸੀਂ ਉੱਥੇ ਗਏ ਆ ਆਹ ਸਾਡਾ ਘਰ ਸੀਗਾ ਆਹ ਜਿਹੜਾ ਸਾਹਮਣੇ ਹੀ ਆ ਓਕੇ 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 ਤੇ ਤੁਸੀਂ ਫਿਰ ਤੁਸੀਂ ਵਾਪਸ ਇੰਡੀਆ ਨੂੰ ਗਏ ਤੁਸੀਂ ਸਾਰੇ ਜਿੱਦਾਂ ਹੁਣ 50 ਸਾਲ ਹੋ ਗਏ ਆਇਆਂ ਨੂੰ 3 ਵਾਰੀ ਗਏ ਆ ਇੱਕ ਵਾਰੀ 3 ਵੀਕਾਂ ਲਈ ਦੂਜੀ ਵਾਰ 3 ਵੀਕਾਂ ਲਈ ਇੱਕ ਵਾਰੀ ਆ ਛੇਕੜੋਂ ਜਦ ਗਏ 2 ਮਹੀਨੇ ਰਹਿ ਕੇ ਆਏ ਸੀ ਬਸ ਇੰਨਾ ਹੀ ਗਏ ਆ ਤੁਹਾਡੇ ਕੋਲ ਹੋਰ ਕੋਈ ਕਹਾਣੀਆਂ ਹੈਗੀਆਂ ਜਿਹੜਾ ਹੋਰ ਮੈਨੂੰ ਕੋਈ ਕਹਾਣੀ ਜਿਹੜਾ ਸਾਨੂੰ ਦੱਸੂਗਾ ਕਿੰਦਾ ਆਪਣੇ ਰਹਿੰਦੇ ਹੁੰਦੇ ਸੀਗੇ 골ਡਨ ਦੇ ਵਿੱਚ ਬਸ ਇਦਾਂ ਆਪਣੀਆਂ ਫੈਮਲੀਆਂ ਵਾਂਗਰ ਹੀ ਰਹਿੰਦੇ ਸੀ ਅਸੀਂ ਬਹੁਤ ਵਧੀਆ ਰਹਿੰਦੇ ਸੀਗੇ ਮਿਲਾਂ ਸਾਰੇ ਕਿਤੇ ਫਾਰਮਾਂ 'ਚ ਨਾ ਅਸੀਂ ਕੰਮ ਕਰਦੇ ਮਿੱਲ 'ਚ ਕੰਮ ਕਰਦੇ ਸੀ ਸਾਹ ਮਿੱਲ ਸੀ ਪਲਾਈਵੁੱਡ ਸੀ ਇੱਕ ਸਿੰਗਲ ਮਿੱਲ ਵੀ ਸੀਗੀ ਇਹਨਾਂ ਤੇ ਮਿੱਲਾਂ ਦੇ ਵਿੱਚ ਕੰਮ ਕਰਦੇ ਸੀ ਸਾਡੇ ਬੰਦੇ ਜਿਹੜੀ ਡੋਨਲਡ ਮਿਲ ਸੀ ਤੁਸੀਂ ਉੱਥੇ ਹਾਂ ਸਾਰੀਆਂ ਡੋਲ ਨਹੀਂ ਇੱਕ ਇੱਥੇ ਤਾਂ ਸਿਰਫ ਪਲਾਈਵੁੱਡ ਆ ਸਿੰਗਲ ਬੈੱਡ ਤੇ ਮਿੱਲ ਤਾਂ ਸਾਹ ਮਿੱਲ ਉਹ ਡੋਲ ਨਹੀਂ ਸੀਗੀ ਓਕੇ ਉੱਥੇ ਕੰਮ ਜਾਂਦੇ ਸੀ ਬੀਬੀ ਉਹ ਸਟੋਰੀ ਦੱਸ ਜਦੋਂ ਬਾਬਾ ਕਲੋਨਟ ਸੀਗਾ ਹਨਾ ਤੁਸੀਂ ਜਾਣ ਲੱਗੇ ਸੀ ਉੱਥੇ ਉਹ ਦੱਸੋ ਉਹ ਅਸੀਂ ਜਿੱਦਾਂ ਪਹਿਲਾਂ 2 ਮਹੀਨੇ ਲਈ ਉਹ ਕੰਮ ਕਰਨੇ ਲਈ ਕਲੋਨੇ ਗਿਆ ਮੇਰਾ ਬ੍ਰਦਰ ਮੈਨੂੰ ਨਾਲ ਲੈ ਕੇ ਗਿਆ ਨਾਲ ਮੇਰਾ ਡੈਡੀ ਕਹਿੰਦੇ ਵੀ ਤੁਸੀਂ ਵੀ ਉੱਥੇ ਰਹੋ ਜਦ ਮੈਂ ਗਈ ਅਸੀਂ ਜਿੱਦਾਂ ਥੋੜਾ ਸਵੇਰ ਨੂੰ ਚਲੇ ਗਏ ਤਕਾਲਾਂ ਤੱਕ ਰਹੇ ਉਹ ਕਹਿੰਦੇ ਵੀ ਇੱਥੇ ਰਹਿਣਾ ਇੱਥੇ ਕੰਮ ਕਰਨਾ ਮੈਂ ਕਿਹਾ ਮੈਂ ਨਹੀਂ ਇੱਥੇ ਨਹੀਂ ਅਸੀਂ ਨਹੀਂ ਰਹਿਣਾ ਅਸੀਂ 골ਡਨ 'ਚ ਵਾਪਸ ਜਾਣਾ ਹਾਂਜੀ ਮੈਂ ਉੱਥੋਂ ਮੇਰੇ ਬ੍ਰਦਰ ਨੇ ਵੀ ਮੇਰੇ ਡੈਡੀ ਨੇ ਵੀ ਜ਼ੋਰ ਲਾਇਆ ਕਹਿੰਦੇ ਨਹੀਂ ਵੀ ਇਹ ਹੁਣ ਇੱਥੇ ਕੰਮ ਕਰਦਾ ਤੂੰ ਰਹਿ ਲੈ ਮੈਂ ਕਿਹਾ ਨਹੀਂ ਮੈਂ ਨਹੀਂ ਰਹਿਣਾ ਅਸੀਂ ਆ ਗਏ ਇੱਥੇ ਨੂੰ ਫਿਰ ਉਹ 2 ਮਹੀਨੇ ਕੰਮ ਕਰਕੇ ਆ ਗਿਆ ਇੱਥੇ ਅਸੀਂ ਇੱਥੇ ਲਾਈਕ ਕਰਦੇ ਸੀਗੇ ਰਹਿਣਾ ਇੰਦਾ ਦੀਆਂ ਕੋਈ ਖਾਸ ਕਹਾਣੀਆਂ ਹੈਗੀਆਂ ਜਿਹੜੀਆਂ ਤੁਸੀਂ ਹੋਰ ਸਾਡੀਆਂ ਖਾਸ ਕਹਾਣੀਆਂ ਹੁਣ ਮੈਨੂੰ ਪੁੱਤ ਚੇਤਾ ਨਹੀਂ ਹੈਗਾ ਕਹਾਣੀਆਂ ਦਾ ਮੈਂ ਬਸ ਇੰਨਾ ਕੁ ਮੈਨੂੰ ਆਉਂਦਾ ਸੀ ਮੈਂ ਤੁਹਾਨੂੰ ਦੱਸ ਦਿੱਤਾ ਬਾਬਾ ਦਾ ਕੋਈ ਕਹਾਣੀ ਹੈ ਬਾਬਾ ਦੇ ਉਹਦਾ ਸਟੋਰੀ ਕੋਈ ਬਾਬੇ ਬਾਰੇ ਬਾਬਾ ਤਾਂ ਵਿਚਾਰਾ ਬਹੁਤ ਤੈਨੂੰ ਪਤਾ ਹੁਣ ਤਾਂ ਕੰਮ ਕੀਤਾ ਇੱਥੇ ਕੰਮ ਕਰ ਲਿਆ ਫਿਰ ਅਸੀਂ ਰਿਟਾਇਰ ਹੋ ਗਏ ਅਸੀਂ ਉੱਥੇ ਆਪਣੇ ਬੱਚਿਆਂ ਕੋਲ ਚਲੇ ਗਏ ਸਾਡੀ ਲਾਈਫ ਬਹੁਤ ਸੋਹਣੀ ਆ ਹੁਣ ਵੀ ਬਹੁਤ ਸੋਹਣੀ ਆ ਮੇਰੀ ਲਾਈਫ ਇੰਨੀ ਚੰਗੀ ਆ ਨਾ ਮੇਰੀ ਜਿਹੜੀ ਫੈਮਿਲੀ ਆ ਮੇਰੇ ਬੱਚੇ ਆ ਮੇਰੇ ਬ੍ਰਦਰ ਆ ਮੇਰੀਆਂ ਭੈਣਾਂ ਆ ਬਹੁਤ ਸਾਰੇ ਮੇਰਾ ਤੇ ਇੰਨਾ ਕਰਦੇ ਹੈ ਨਾ ਹੁਣ ਉਹਨਾਂ ਦੀ ਡੈਥ ਹੋ ਗਈ ਆ 11ਵੇਂ ਮਹੀਨੇ ਦੇ ਵਿੱਚ ਹੋਈ ਡੈਥ ਉਹਨਾਂ ਦੀ 28 ਤਰੀਕ ਨੂੰ ਮੈਂ ਉੱਧਰ ਰਹਿੰਦੀ ਘਰ ਦੇ ਵਿੱਚ ਰਹਿੰਦੀ ਸੀਗੀ ਕਦੇ ਮੇਰੇ ਬ੍ਰਦਰਾਂ ਨੇ ਮੇਰੇ ਬੱਚਿਆਂ ਨੇ ਮੇਰੇ ਜਿਹੜੇ ਗ੍ਰੈਂਡ ਚਾਈਲਡ ਆ ਸਾਰੇ ਮੇਰਾ ਬਹੁਤ ਕਰਦੇ ਮੇਰੇ ਕੋਲ ਹਰ ਵੇਲੇ ਰਹਿੰਦੇ ਹਾਂਜੀ ਹਾਂ ਵੱਡੀਆਂ ਵੀ ਆ ਹੁਣ ਆ ਵੱਡੀ ਆ ਇਹ ਵੀ ਹਰ ਵੇਲੇ ਮੇਰੇ ਕੋਲ ਆਉਂਦੇ ਆ ਸਾਰੇ ਰਾਤ ਨੂੰ ਵੀ ਮੇਰੇ ਕੋਲ ਰਹਿੰਦੇ ਆ ਮੈਂ ਬਹੁਤ ਅੱਗੇ ਵੀ ਬਹੁਤ ਸੁਖੀ ਸੀ ਹੁਣ ਵੀ ਬਹੁਤ ਸੁਖੀ ਜੋ ਤੁਹਾਡਾ ਵਿਆਹ ਹੋਇਆ ਤੁਹਾਡਾ ਵਿਆਹ ਇੱਥੇ 골ਡਨ ਹੋਇਆ
ਜਾਂ ਇੰਡੀਆ ਤੁਸੀਂ ਵਿਆਹ? ਇਹਦਾ ਮੇਰਾ ਹਾਂਜੀ। ਮੇਰਾ ਤਾਂ ਇੰਡੀਆ 'ਚ ਵਿਆਹ ਹੋਇਆ, ਮੇਰੇ ਬੱਚੇ ਵੀ ਸਾਰੇ ਇੰਡੀਆ ਦੇ ਹੀ ਆ। ਓਕੇ। ਜਦੋਂ ਤੁਸੀਂ ਇੱਥੇ 골ਡਨ ਪਹਿਲੀ ਵਾਰੀ ਆਏ ਸੀ, ਤੁਸੀਂ ਕਹਿੰਦੇ ਸੀ ਭਰਾ ਦੇ ਵਿਆਹ ਲਈ ਆਏ ਸੀ। ਆਈ ਵੀ ਸੱਚੀ ਏਦਾਂ ਉਦਾਂ ਹੀ ਕਹਿੰਦੀ ਨਹੀਂ, ਆਈ ਵਿਆਹ ਲਈ ਸੀ। ਹਾਂ, ਔਰ ਉਦੋਂ ਤੁਹਾਡਾ ਵਿਆਹ ਹੋਇਆ ਸੀ? ਮੇਰਾ ਵਿਆਹ ਤਾਂ ਬਹੁਤ ਚਿਰ ਦਾ ਹੋਇਆ, ਮੇਰੇ ਤਾਂ ਬੱਚੇ ਵੀ ਉਦੋਂ ਸੀਗੇ ਚਾਰੇ। ਜਦੋਂ ਤੁਸੀਂ ਆਏ ਇੱਥੇ 골ਡਨ ਪਹਿਲੀ ਵਾਰੀ ਆਪਣੇ ਭਰਾ ਦੇ ਵਿਆਹ ਦੇ ਤੁਹਾਡਾ ਵਿਆਹ ਹੋ ਚੁੱਕਿਆ ਸੀ। ਹਾਂ, ਮੈਂ ਤਾਂ ਉਦੋਂ 35 ਈਅਰ ਦੀ ਸੀ 올ਡ। ਓਕੇ ਹਾਂ। ਓਕੇ। ਤੁਹਾਡੇ ਕੋਲ ਕੋਈ ਫੋਟੋ ਆ ਜਾਂ ਹੋਰ ਕੋਈ ਫੋਟੋ ਆ ਜਾਂ ਪੇਪਰ ਜਾਂਦਾ ਕੁਛ ਹੋਊਗੇ? ਕੀ ਫੋਟੋ ਆ? Photo, yeah, we have them all in Calgary. Oh, okay. I forgot to bring them. I can Okay. scan them and send them. Okay, that would be good. ਜਿਹੜੇ ਫੋਟੋਆਂ Like photos or documents. passport ਦੀਆਂ ਸਾਰਾ ਕੁਝ just ਉਹ ਨਹੀਂ ਹੁਣ ਮੇਰੇ ਕੋਲ ਹੈ। ਨਹੀਂ ਉਹ ਅਸੀਂ ਦੇਖੇ I'll ਆਹੋ, scan them to you. ਉਹਨਾਂ ਦਾ ਨਹੀਂ, ਇਹਨਾਂ ਦੇ ਕੋਲ So ਹੋਊਗਾ, ਦੇ her ਦੇਣਗੇ। husband, my baba that just passed, he was the keeper of all documents, and he has letters and stuff written from Golden when he was living here. ਮੇਰੇ kept ਤਾਂ a ਇਹ ਵੀ journal. ਮੈਂ But he kept ਇੱਥੇ all ਮੇਰੇ that stuff and ਕੋਲ we found it ਰਹੀ all, ਆ। so Oh, I can okay. scan it. So. ਜਦ ਅਸੀਂ ਇੱਥੇ ਸੀ, ਇਹਨੂੰ ਮੈਂ ਲਿਆ ਇੰਦੀ ਛੋਟੀ, ਮੇਰੇ ਕੋਲ ਰਹੀ ਕਿੰਨਾ, ਇੱਥੇ ਰਹਿੰਦੇ ਜੇ ਜਾਂਦੇ ਵੀ ਸੀ, ਹਰ ਵੀਕੇ ਮੇਰੇ ਬੱਚੇ ਆਉਂਦੇ ਸੀ ਇੱਥੇ। ਥੋੜਾ ਚਿਰ ਹੀ ਅਸੀਂ ਰਹੇ ਉਹਨਾਂ ਤੋਂ ਬਿਨਾਂ, ਜ਼ਿਆਦਾ ਚਿਰ ਨਹੀਂ। ਹਾਂਜੀ। 2-4 ਸਾਲ ਰਹੇ ਆ, ਫਿਰ ਜਿੱਦਾਂ ਉਹ ਪੜ੍ਹਦੇ ਸੀ ਅਸੀਂ ਇੱਥੇ ਸੀ। ਜਦ ਇਹਨਾਂ ਦਾ ਬਾਬਾ ਰਿਟਾਇਰ ਹੋ ਗਿਆ, ਅਸੀਂ ਚਲੇ ਗਏ ਉੱਥੇ। ਓਕੇ ਥੈਂਕ ਯੂ ਆਂਟੀ, ਤੁਸੀਂ ਮੇਰੇ ਨਾਲ ਗੱਲ ਕੀਤੀ ਆਪਣੀ ਕਹਾਣੀ ਦੀ, ਤੁਸੀਂ 골ਡਨ ਬਸ ਕਿੱਦਾਂ ਰਹੇ। ਇੰਨੀ ਕੁ ਪੁੱਤ ਖਾਣੀ ਮਸੀਂ ਆਉਂਦੀ ਸੀ, ਇਹ ਵੀ ਖਿੱਚ ਕੇ ਕੀਤੀ ਆ। ਪਰ ਜੋ ਕੁਝ ਸਾਨੂੰ ਯਾਦ ਸੀ ਤੁਸੀਂ ਚੇਤਾ ਸਾਨੂੰ ਨਾ ਦੱਸਤਾ। ਸੀ, ਇੰਨਾ Thank you. ਚੇਤਾ ਨਹੀਂ ਹੈਗਾ, Yeah. ਚੇਤਾ ਨਹੀਂ ਗੱਲ। ਜਦੋਂ ਤੁਸੀਂ ਬੈਠ ਸਕਦੇ ਆ few more minutes, ਮੈਂ ਤੁਹਾਡੇ ਪੇਪਰ ਤੁਹਾਡੇ ਤੋਂ ਸਾਈਨ ਕਰਾਣੇ ਆ। ਮੇਰੇ ਤੋਂ ਹਾਂਜੀ। ਅੱਛਾ। Yeah, yeah.